にちは。おはようございます。こんにちは。ਇਹ ਸਪੀਡ ਕਰਨੀ ਨਹੀਂ ਪੈਣੀ। ਲੈਕਰ ਉਠਾ ਕੇ ਲਾ अंदर खोल ले। यार रिकॉर्डिंग ही नहीं आई। स्टाइल द इधर तो नहीं आना।
ਗਰਮੀ ਪਿਆਣੀ ਹੁਣ ਤੇ ਸਾਡੀ ਪੂਰੀ ਹੋਵੇ ਨਾ ਹੋਵੇ ये तो उस्ताद ने ਇਹਨਾਂ ਬਾਅਦ ਪ੍ਰੋਗਰਾਮ ਹੋਵੇ ਸਾਰੇ ਯਾਰ ਬਾਗ ਲੈ ਆਇਆ ਪੂਰਾ ਕਹਿਣਾ ਪਿਆ ਚਾਹ ਲਾ ਭੈਣ मोटा भी मारा हलाया भी नहीं ਗੱਡੀ ਵੀ ਤਾਂ ਵੱਡੀ ਆ ਛੱਤ ਨਹੀਂ ਹੈਗੀ ਨਾਲ ਸਾਈਡਾਂ ਦੇ ਇੱਕ ਸਾਈਡ ਨਹੀਂ ਲੱਗਦਾ ਛੱਤ ਵਾਲੀ ਮੈਮ ਆਪ ਚਾਹਤੇ ਹੋ ਪਿਆਰ ਨਾਲ एक कमरा पूरा करना मेरा काम है देखो